ਸਿੱਧ ਸ਼ਕਤੀ ਸ਼੍ਰੀ ਬਾਬਾ ਬਾਲਕ ਨਾਥ ਬੀਬੀ ਸੱਤਿਆ ਦੇਵੀ ਸਤਸੰਗ ਭਵਨ ਬੰਗਾ ਦੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਪੁਰਾਣੀ ਦਾਣਾ ਮੰਡੀ ਵਿਖੇ ਹੋਈ, ਜਿਸ ਵਿੱਚ ਜਿੱਥੇ ਵੱਡੀ ਗਿਣਤੀ ਵਿੱਚ ਮੈਂਬਰਾਂ ਨੇ ਹਿੱਸਾ ਲਿਆ, ਉੱਥੇ ਇਸ ਮੀਟਿੰਗ ਦੌਰਾਨ ਵਿਸ਼ੇਸ਼ ਤੌਰ 'ਤੇ ਬੀਬੀ ਸੱਤਿਆ ਦੇਵੀ ਸਤਸੰਗ ਭਵਨ ਬੰਗਿਆ ਤੋਂ ਸਵਾਮੀ ਰੰਗੜ ਬਾਦਸ਼ਾਹ ਜੀ ਨੇ ਸ਼ਿਰਕਤ ਕੀਤੀ, ਜਦਕਿ ਗੁਰੂ ਮਹਾਰਾਜ ਸਵਾਮੀ ਰੰਗੜ ਬਾਦਸ਼ਾਹ ਵੱਲੋਂ ਹਾਜ਼ਰ ਸ਼ਰਧਾਲੂ ਨੂੰ ਆਪਣੇ ਪ੍ਰਵਚਨਾਂ ਰਾਹੀਂ ਨਿਹਾਲ ਵੀ ਕੀਤਾ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਸਮੂਹ ਸ਼ਰਧਾਲੂਆਂ ਵੱਲੋਂ 8 ਮਾਰਚ ਨੂੰ ਫਗਵਾੜਾ ਦੇ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਲੜਕਿਆਂ ਦੀ ਗਰਾਊਂਡ ਵਿਖੇ ਬਾਬਾ ਜੀ ਦੀ ਚੌਂਕੀ ਕਰਵਾਉਣ ਦਾ ਫੈਸਲਾ ਕੀਤਾ ਗਿਆ ਹੈ, ਜਿਸ ਵਿੱਚ ਸਵਾਮੀ ਰੰਗੜ ਬਾਦਸ਼ਾਹ ਜੀ ਵਿਸ਼ੇਸ਼ ਤੌਰ 'ਤੇ ਪਹੁੰਚ ਕੇ ਸੰਗਤਾਂ ਨੂੰ ਆਸ਼ੀਰਵਾਦ ਦੇਣਗੇ। ਉਹਨਾਂ ਦੱਸਿਆ ਕਿ ਚੌਂਕੀ ਤੋਂ ਪਹਿਲਾਂ ਸ਼ਹਿਰ ਅੰਦਰ ਸ਼ੋਭਾ ਯਾਤਰਾ ਵੀ ਕੱਢੀ ਜਾਵੇਗੀ। ਉਹਨਾਂ ਸਮੂਹ ਸ਼ਰਧਾਲੂਆਂ ਨੂੰ ਇਹਨਾਂ ਸਮਾਗਮਾਂ ਵਿੱਚ ਪਹੁੰਚ ਕੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਮੇਟੀ ਮੈਂਬਰ ਅਤੇ ਸ਼ਰਧਾਲੂ ਹਾਜ਼ਰ ਸਨ। ਬੜਾ ਹੀ ਭਾਗਾਂ ਵਾਲਾ ਦਿਨ ਹੈ। ਸਤਿਅਮ ਸਿੱਧ ਸ਼ਕਤੀ ਫਗਵਾੜਾ, ਜਿਹੜੀ ਸਰਵ ਸਾਂਝਾ ਦਰਬਾਰ ਸਿੱਧ ਸ਼ਕਤੀ ਬੀਬੀ ਸੱਤਿਆ ਦੇਵੀ ਸਤਸੰਗ ਭਵਨ ਬੰਗਾ ਕੈਨੇਡਾ ਦੀ ਇੱਕ ਕਮੇਟੀ ਫਗਵਾੜਾ ਦੀ ਸੰਗਤ ਦੇ ਰੂਪ ਦੇ ਵਿੱਚ ਜਿਹੜੀ ਗੁਰੂ ਮਹਾਰਾਜ ਰੰਗੜ ਬਾਦਸ਼ਾਹ ਜੀ ਦੇ ਦੁਆਰਾ ਸਾਜੀ ਗਈ ਹੈ, ਉਹਦੇ ਦੁਆਰਾ ਅੱਜ ਫਗਵਾੜਾ ਦੀ ਧਰਤੀ ਉੱਤੇ ਮੀਟਿੰਗ ਰੱਖੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ 'ਤੇ ਸਾਡੇ ਪਰਮ ਪਿਤਾ ਪਰਮਾਤਮਾ ਰੰਗੜ ਬਾਦਸ਼ਾਹ ਜੀ ਅਤੇ ਗੁਰੂ ਮਾਂ ਜੀ ਸ਼ਾਮਿਲ ਹੋਏ। ਉਹਨਾਂ ਨੇ ਆ ਕੇ ਆਸ਼ੀਰਵਾਦ ਦਿੱਤਾ ਸਾਰੀਆਂ ਸੰਗਤਾਂ ਨੂੰ, ਜਿਸ ਦੇ ਵਿੱਚ ਜਿੱਥੇ ਕਿ ਮੈਂ ਸਾਰੀਆਂ ਸੰਗਤਾਂ ਨੂੰ, ਸਾਰੀ ਫਗਵਾੜਾ ਨਿਵਾਸੀਆਂ ਨੂੰ ਕੈਨੇਡਾ ਅਲਿਸਟਨ ਦੀ ਧਰਤੀ ਉੱਤੇ ਜਿਹੜੇ 73 ਖੇਤਾਂ ਦੀ ਰਜਿਸਟਰੀ ਹੋ ਚੁੱਕੀ ਹੈ ਸੰਤ ਮੋਨਾ ਕੁਮਾਰ ਰੰਗੜ ਜੀ ਦੇ ਸਦਕਾ ਯਤਨਾ ਸਦਕਾ, ਉਹਦੀਆਂ ਵਧਾਈਆਂ ਪੇਸ਼ ਕਰਦਾ। ਨਾਲ ਹੀ ਸਾਰੀਆਂ ਸੰਗਤਾਂ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ ਇਸ ਪ੍ਰੈਸ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਆਉਂਦੀ 8 ਮਾਰਚ ਨੂੰ ਬਾਬਾ ਜੀ ਦੀ, ਸਿੱਧ ਬਾਬਾ ਬਾਲਕ ਨਾਥ ਜੀ ਦੀ ਵਿਸ਼ਾਲ ਤਰਨ ਹਾਰੀ ਚੌਂਕੀ ਬਾਬਾ ਜੀ ਮਾਤਾ ਰਾਣੀ ਸਤਿਗੁਰ ਮਹਾਰਾਜ ਬੀਬੀ ਸੱਤਿਆ ਦੇਵੀ ਜੀ ਦੇ ਆਸ਼ੀਰਵਾਦ ਸਦਕਾ ਸਾਡੇ ਪਰਮ ਪਿਤਾ ਪਰਮਾਤਮਾ ਰੰਗੜ ਬਾਦਸ਼ਾਹ ਮਹਾਰਾਜ ਜੀ ਦੀ ਰਹਿਨੁਮਾਈ ਦੇ ਵਿੱਚ ਫਗਵਾੜਾ ਦੀ ਧਰਤੀ ਉੱਤੇ ਲੱਗਣ ਜਾ ਰਹੀ ਹੈ। ਇਹ ਬਹੁਤ ਹੀ ਭਾਗਾਂ ਵਾਲਾ ਸਮਾਂ ਹੈ, ਜਿਹੜਾ ਮਹਾਰਾਜ ਰੰਗੜ ਬਾਦਸ਼ਾਹ ਜੀ ਦੀ ਰਹਿਮੋ ਕਰਮ ਸਦਕਾ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਾਡੇ ਕਰਮ ਵਿੱਚ ਪਿਆ, ਸਾਡੀ ਝੋਲੀ ਦੇ ਵਿੱਚ ਉਹਨਾਂ ਨੇ ਅਵਸਰ ਪਾਇਆ। ਮੈਂ ਜਿੱਥੇ ਸਤਿਅਮ ਸਿੱਧ ਸ਼ਕਤੀ ਦੇ ਸਾਰੇ ਕਾਰਿਆਕਰਤਾ ਸੇਵਾਦਾਰਾਂ ਦੇ ਨੂੰ ਵਧਾਈਆਂ ਦਿੰਦਾ, ਨਾਲੇ ਉਹਨਾਂ ਨੂੰ ਇਹ ਵੀ ਅਪੀਲ ਕਰਦਾ, ਬੇਨਤੀ ਕਰਦਾ ਉਹਨਾਂ ਦੇ ਚਰਨਾਂ ਨੂੰ ਹੱਥ ਲਾ ਕੇ ਕਿ ਇਹ ਸੁਨੇਹਾ ਹਰ ਇੱਕ ਸੰਗਤ ਦੇ ਘਰ ਘਰ ਬਾਬਾ ਜੀ ਦੇ ਭਗਤਾਂ ਨੂੰ ਪਹੁੰਚਾਇਆ ਜਾਵੇ, ਤਾਂ ਜੋ 8 ਮਾਰਚ ਨੂੰ ਜਿਹੜੀ ਰੱਥ ਯਾਤਰਾ ਹੋਣ ਜਾ ਰਹੀ ਹੈ, ਵਿਸ਼ਾਲ ਰੱਥ ਯਾਤਰਾ ਮਹਾਰਾਜ ਰੰਗੜ ਬਾਦਸ਼ਾਹ ਜੀ ਦੀ ਰਹਿਨੁਮਾਈ ਦੇ ਵਿੱਚ ਫਗਵਾੜਾ ਸ਼ਹਿਰ ਦੇ ਵਿੱਚ ਅਤੇ ਨਾ ਜਿਹੜੀ ਵਿਸ਼ਾਲ ਤਰਨ ਹਾਰੀ ਚੌਂਕੀ ਹੋਣ ਜਾ ਰਹੀ ਹੈ, ਉਹਦੀ ਹਰ ਇੱਕ ਪਰਿਵਾਰ ਨੂੰ, ਹਰ ਇੱਕ ਧੀ ਨੂੰ, ਹਰ ਇੱਕ ਪੁੱਤ ਨੂੰ ਵਧਾਈਆਂ ਦੇ ਨਾਲ ਸਹਿ ਪਰਿਵਾਰ ਖੁੱਲ੍ਹਾ ਸੱਦਾ ਆਓ। ਇਹ ਚੌਂਕੀ ਸਿੱਧ ਸ਼ਕਤੀ ਸਰਵ ਸਾਂਝਾ ਦਰਬਾਰ ਸਿੱਧ ਸ਼ਕਤੀ ਬੀਬੀ ਸੱਤਿਆ ਦੇਵੀ ਸਤਸੰਗ ਭਵਨ ਬੰਗਾ 'ਚ ਪਿਛਲੇ 73 ਸਾਲਾਂ ਤੋਂ ਲੱਗਦੀ ਆ ਰਹੀ ਹੈ, ਜਿੱਥੇ ਨਾ ਕੋਈ ਜਾਦੂ, ਨਾ ਟੂਣਾ, ਨਾ ਧਾਗਾ, ਨਾ ਤਬੀਤ, ਨਾ ਕੋਈ ਪਖੰਡ, ਸਿਰਫ ਰੰਗੜ ਬਾਦਸ਼ਾਹ ਜੀ ਮਹਾਰਾਜ ਜੀ ਨੇ ਹੋਕਾ ਲਾਇਆ ਕਿ ਆਓ, ਪਹਿਲਾਂ ਸਫਾਈ, ਫਿਰ ਸੱਚਾਈ ਅਤੇ ਫਿਰ ਖੁਦਾਈ। ਇਹਨਾਂ ਤਿੰਨਾਂ ਨਿਯਮਾਂ ਦਾ ਪਾਲਣ ਕਰਦੇ ਹੋਏ ਕਿਸ ਤਰ੍ਹਾਂ ਇਸ ਕਲਯੁੱਗ ਰੂਪੀ ਭਵਸਾਗਰ ਦੇ ਵਿੱਚ ਸਤਸੰਗ ਨੂੰ ਅਪਣਾਉਂਦੇ ਹੋਏ, ਨਾਮ ਜਪਦੇ ਜਪਾਉਂਦੇ ਹੋਏ, ਆਪਣੇ ਮਨ ਨੂੰ ਨੀਵਾਂ ਕਰਦੇ ਹੋਏ, ਸੇਵਾ ਕਰਦੇ ਹੋਏ, ਸੰਗਤਾਂ ਦੇ ਪੈਰਾਂ ਵੱਲ ਵੇਖਦੇ ਹੋਏ ਕਿਵੇਂ ਅੱਗੇ ਵਧੀਏ, ਬਾਬਾ ਜੀ ਦੀਆਂ ਤਾਰਨ ਹਾਰੀਆਂ ਚੌਂਕੀਆਂ ਨੂੰ ਭਰੀਏ, ਆਪ ਵੀ ਧਰੀਏ, ਆਪਣੀ ਕੁਲਾਂ ਨੂੰ ਵੀ ਤਾਰੀਏ। ਲੱਖ ਲੱਖ ਵਧਾਈਆਂ ਦਿੰਦਾ, ਇਹੀ ਅਪੀਲ ਕਰਦਾ ਕਿ 8 ਮਾਰਚ ਨੂੰ ਕੋਈ ਨਾ ਭੁੱਲਿਓ, ਸਾਰੇ ਸਹਿ ਪਰਿਵਾਰ ਆਇਓ। ਜੈ ਬਾਬਾ ਜੀ ਦੀ, ਜੈ ਮਾਤਾ ਰਾਣੀ।